Hello, everyone, and welcome to SD Ielts. We are today going to discuss one full passage of reading. Yes, you heard it right. One passage explanation by SD Ielts teachers. So let's not waste time and get started. ਬੱਚੋ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈ ਰੀਡਿੰਗ ਵਾਸਤੇ ਨੰਬਰ 1 ਹੈ ਕਿ ਤੁਹਾਨੂੰ ਵਰਡਸ ਦਾ ਮੀਨਿੰਗ ਕਲੀਅਰ ਹੋਣਾ ਚਾਹੀਦਾ ਹੈ। ਜੇ ਕਿਸੇ ਬੱਚੇ ਨੂੰ ਰੀਡਿੰਗ ਵਿੱਚ ਸਪੈਸ਼ਲੀ ਰੀਡਿੰਗ ਵਿੱਚ ਪ੍ਰੋਬਲਮ ਆਉਂਦੀ ਹੈ ਦੈਟ ਮੀਨਸ ਉਹਨੂੰ ਕੁਐਸਚਨ ਹੀ ਨਹੀਂ ਸਮਝ ਆ ਰਿਹਾ। ਕੁਐਸਚਨ ਕਿਉਂ ਨਹੀਂ ਸਮਝ ਆ ਰਿਹਾ? ਕਿਉਂਕਿ ਉਹਨੂੰ ਕੁਐਸਚਨ ਦੇ ਵਰਡਸ ਦਾ ਮਤਲਬ ਹੀ ਨਹੀਂ ਪਤਾ। ਅਤੇ ਇੱਕ ਗੱਲ ਜੇ ਤੁਸੀਂ ਮੰਨੋਗੇ ਉਹ ਆਪਣੀ ਰੀਡਿੰਗ ਸਟਰੋਂਗ ਕਰਨ ਵਾਸਤੇ ਇਹ ਹੈ ਕਿ ਤੁਸੀਂ ਡਿਫੀਕਲਟ ਵਰਡਸ ਲੱਭਣੇ ਨੇ, ਅੰਡਰਲਾਈਨ ਕਰਨਾ, ਕਾਪੀ ਵਿੱਚ ਨੋਟਬੁੱਕ ਵਿੱਚ ਰਾਈਟ ਡਾਊਨ ਕਰਨੇ ਨੇ ਅਤੇ ਵੋਕੈਬਲਰੀ ਵਿੱਚ ਵਧਾਉਣੇ ਨੇ। ਸਿਰਫ ਇਹੀ ਚੀਜ਼ ਤੁਹਾਨੂੰ ਰੀਡਿੰਗ 'ਚੋਂ ਪਾਰ ਲਗਾ ਸਕਦੀ ਹੈ। ਤੁਹਾਡੇ 17 ਤੋਂ ਵੱਧ ਮਾਰਕਸ ਤਦੇ ਆਉਣਗੇ ਤੁਹਾਨੂੰ ਵੋਕੈਬਲਰੀ ਪਤਾ ਹੋਏਗੀ, ਮੀਨਿੰਗ ਪਤਾ ਹੋਏਗਾ ਅਤੇ ਤਾਂ ਤੁਹਾਨੂੰ ਆਨਸਰ ਮਿਲੇਗਾ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਸਾਡਾ ਕੁਐਸਚਨ ਹੈਗਾ ਹੈ, ਪਹਿਲੇ ਆਪਾਂ ਕੁਐਸਚਨ ਫਸਟ ਰੀਡ ਕਰਾਂਗੇ। The suggestion that the government should legislate to control the invasive species of a corporate nature। ਹੁਣ ਆਪਾਂ ਆਉਂਦੇ ਹਾਂ ਪੈਰਾਗ੍ਰਾਫ ਉੱਤੇ। ਸਭ ਤੋਂ ਪਹਿਲੇ ਪੈਸੇਜ ਦਾ ਨਾਮ ਪੜ੍ਹਾਂਗੇ। ਉਹ ਕੀ ਹੈ ਸਾਡਾ ਕਿ these invasive species are ruining the retail ecosystem। ਹੋ ਜੇ ਤੁਹਾਨੂੰ ਇਹਨਾਂ ਵਰਡਸ ਦੇ ਮੀਨਿੰਗ ਕਲੀਅਰ ਹੋਣਗੇ ਤੁਹਾਡੇ ਵਾਸਤੇ ਬਹੁਤ ਈਜ਼ੀ ਹੋਏਗਾ ਇਹਨੂੰ ਪੈਸੇਜ ਨੂੰ ਸੋਲਵ ਕਿਵੇਂ ਕਰਨਾ ਹੈ। ਹੁਣ ਜਿਵੇਂ ਸਾਡੇ ਪੈਸੇਜ ਦਾ ਨਾਮ ਸੀ ਇਨਵੇਸਿਵ, ਦੀਜ਼ ਇਨਵੇਸਿਵ। ਜੇ ਤੁਹਾਨੂੰ ਇਨਵੇਸਿਵ ਦਾ ਮੀਨਿੰਗ ਕਲੀਅਰ ਹੈ, ਇਨਵੇਸਿਵ ਦਾ ਮਤਲਬ ਹੁੰਦਾ ਜਿਹੜਾ ਬਹੁਤ ਛੇਤੀ ਸਪਰੈਡ ਹੁੰਦਾ ਹੈ। ਰੂਇਨਿੰਗ ਦਾ ਮਤਲਬ ਹੁੰਦਾ ਬਿਲਕੁਲ ਖ਼ਰਾਬ ਕਰ ਦੇਣਾ। ਈਕੋਸਿਸਟਮ ਮੀਨਸ ਜਿਹੜਾ ਇੱਕ ਸਿਸਟਮ ਚੱਲਦਾ ਪਿਆ ਹੈ ਉਹ ਖ਼ਰਾਬ ਕਰ ਦੇਣਾ। ਹੁਣ ਤੁਹਾਨੂੰ ਪੈਸੇਜ ਦਾ ਮਤਲਬ ਸਮਝ ਆ ਗਿਆ, ਟੋਪਿਕ ਜਿਹੜਾ ਵੀ ਹੈ ਸਾਡਾ ਪੈਸੇਜ ਦਾ। ਅਤੇ ਕੁਐਸਚਨ ਸਾਡਾ ਕੀ ਸੀ? ਕੁਐਸਚਨ ਸੀ ਕਿ ਇੱਕ ਇਹੋ ਜਿਹਾ ਸੁਜੈਸ਼ਨ ਕਿ ਜਿਹੜੀ ਗਵਰਨਮੈਂਟ ਹੈ ਲੈਜਿਸਲੇਟ ਦਾ ਮਤਲਬ ਹੁੰਦਾ ਹੈ ਕਿ ਕੋਈ ਵੀ ਲਾਅ ਇਨੈਕਟ ਕਰਨਾ ਜਾਂ ਐਗਜ਼ੀਕਿਊਟ ਕਰਨਾ। ਅਤੇ ਕੁਐਸਚਨ ਸੀ ਦ ਸੁਜੈਸ਼ਨ ਜੋ ਗਵਰਨਮੈਂਟ ਨੂੰ ਫੋਲੋ ਕਰਨਾ ਚਾਹੀਦਾ, ਲੈਜਿਸਲੇਟ ਕਰਨਾ ਚਾਹੀਦਾ ਕਿਸ ਵਾਸਤੇ? ਕੋਈ ਵੀ ਇਨਵੇਸਿਵ ਸਪੀਸ਼ੀਜ਼ ਨੂੰ ਕੰਟਰੋਲ ਕਰਨ ਵਾਸਤੇ ਆਫ ਕਾਰਪੋਰੇਟ ਨੇਚਰ। ਹੁਣ ਸਾਡਾ ਨੰਬਰ 1 ਕੀਵਰਡ ਹੈ ਕਿ ਅਸੀਂ ਕੀ ਲੱਭਣਾ ਹੈ? ਕਾਰਪੋਰੇਟ ਨੇਚਰ ਵਾਲੇ ਪੈਰਾਗ੍ਰਾਫ ਨੂੰ ਰੀਡ ਕਰਨਾ ਹੈ ਅਤੇ ਸਾਨੂੰ ਪਤਾ ਲੱਗ ਜਾਏਗਾ ਕਿ ਉਸੇ ਪੈਰਾਗ੍ਰਾਫ ਦੇ ਵਿੱਚ ਸਾਡਾ ਕੀ ਹੈ ਆਨਸਰ। ਆਓ ਚਲੋ ਪੈਸੇਜ 1 ਦਾ ਫਸਟ ਪੈਰਾਗ੍ਰਾਫ ਏ ਪੈਰਾਗ੍ਰਾਫ ਆਪਾਂ ਰੀਡ ਕਰਦੇ ਹਾਂ। Invasive species often triumph as a result of good intentions gone wrong। Take Japanese knotweed introduced to Britain by enthusiastic Victorian gardeners who thought it an ornamental delight that doubled as cattle feed. But from just a scrap of root no bigger than a pea, it could grow through tarmac pavements and brick walls. A century later, its spread is considered such a threat that planting or dumping knotweed is a crime. Knotweed is so hated because it suffocates other plants, replacing them with an unproductive, leafy monotony. Then there is the Nile perch, branded one of the world's worst invaders by conservationists. It is a freshwater fish that can grow to huge proportions. Again, with good intentions, it was introduced in 1954 to Lake Victoria, straddling Tanzania, Kenya, and Uganda. Since then, it has helped push over 200 well established local fish species to extinction, like the Nile perch. The cane toad eats almost anything it gets its mouth around. Introduced for pest control, it turned out to be noisy, fast spreading, and a greater pest itself. ਹੁਣ ਫਸਟ ਪੈਰਾਗ੍ਰਾਫ ਵਿੱਚ ਸਾਨੂੰ ਕੀ ਇਨਫੋਰਮੇਸ਼ਨ ਗਿਵਨ ਸੀ? ਨੰਬਰ 1 ਇਨਫੇਸਿਵ ਸਪੀਸ਼ੀਜ਼ ਜਿਹੜੀ ਆਫਨ ਟਰਾਇੰਫ ਮੀਨਸ ਜਿੱਤ, ਵਿਕਟਰੀ। ਰਿਜ਼ਲਟ ਆਫ ਗੁੱਡ ਇੰਟੈਂਸ਼ਨਸ ਗੋਨ ਰੋਂਗ, ਦੈਟ ਮੀਨਸ ਗੁੱਡ ਇੰਟੈਂਸ਼ਨ ਨਾਲ ਕੋਈ ਲਿਆਈ ਹੋਈ ਚੀਜ਼ ਪਰ ਗਲਤ ਵੇ 'ਚ ਚਲੇਗੀ। ਫਿਰ ਉਹਨਾਂ ਨੇ ਜੈਪਨੀਜ਼ ਨੋਟਵੀਡ ਬਾਰੇ ਦੱਸਿਆ ਜੋ ਕਿ ਔਰਨਾਮੈਂਟਲ। ਹੁਣ ਔਰਨਾਮੈਂਟਲ ਮੀਨਸ ਗਹਿਣੇ ਆਪਣੇ ਆਪ ਨੂੰ ਸਜਾਉਣ ਵਾਸਤੇ ਪਾਏ ਜਾਂਦੇ ਨੇ। ਅਤੇ ਫਿਰ ਇਟ ਡਬਲਡ ਐਜ਼ ਕੈਟਲ ਫੀਡ ਮੀਨਸ ਜਿਹੜੇ ਵੀ ਗਾਵਾਂ ਮੱਝਾਂ ਨੂੰ ਫੀਡ ਪਾਈ ਦੀ ਹੈ
ਉਹਦੀ ਗੱਲ ਕੀਤੀ ਹੈ। ਫਿਰ ਇਹਨਾਂ ਨੇ ਇੱਕ ਟੋਡ ਦੀ ਗੱਲ ਕੀਤੀ ਹੈ ਲਾਸਟ ਵਿੱਚ, ਜਿਹੜੇ ਕਿ ਉਹਦੇ ਮੂੰਹ ਦੇ ਆਸ-ਪਾਸ ਕੋਈ ਵੀ ਚੀਜ਼ ਆਉਂਦੀ ਹੈ ਅਤੇ ਉਹ ਖਾ ਜਾਂਦਾ ਹੈ। ਹੁਣ ਆਪਾਂ ਰੀਡ ਕਰਦੇ ਹਾਂ ਆਪਣਾ ਪੈਰਾਗ੍ਰਾਫ B। ਸੋ ਜਿਵੇਂ ਕਿ ਤੁਹਾਨੂੰ ਯਾਦ ਹੈ ਸਾਡੇ ਫਸਟ ਕੁਐਸਚਨ ਵਿੱਚ ਗਵਰਨਮੈਂਟ ਦੀ ਗੱਲ ਹੋਈ ਸੀ, ਇਹ ਪੈਰਾਗ੍ਰਾਫ ਵਿੱਚ ਗਵਰਨਮੈਂਟ ਹਲੇ ਨਹੀਂ ਆਈ। B ਪੈਰਾਗ੍ਰਾਫ ਰੀਡ ਕਰਦੇ ਹਾਂ ਅਤੇ ਦੇਖਦੇ ਹਾਂ ਕਿ ਸਾਨੂੰ ਇਸ ਵਿੱਚ ਆਪਣਾ ਆਨਸਰ ਮਿਲਦਾ ਹੈ। ਐਜ਼ ਇਟ ਇਜ਼ ਇਨ ਨੇਚਰ, ਹੁਣ ਨੇਚਰ ਬਾਰੇ ਦੱਸ ਰਹੇ ਨੇ, ਸੋ ਇਟ ਇਜ਼ ਇਨ ਦ ਇਕੋਨਮੀ। Big superstores and chain retailers were allowed to spread by planners, town councils and governments in awe of big businesses। ਦੇਖੋ ਬੱਚਿਓ, ਹੁਣ ਸਾਨੂੰ ਗਵਰਨਮੈਂਟ ਤੇ ਗਿਵਨ ਹੈ, ਪਰ ਇਹਦੇ ਵਿੱਚ ਕੋਈ ਵੀ ਲਾਅ ਇਨੈਕਟ ਜਾਂ ਐਗਜ਼ੀਕਿਊਸ਼ਨ ਬਾਰੇ ਜਿਹੜਾ ਕੰਟਰੋਲ ਕਰ ਸਕੇ ਇਨਵੇਸਿਵ ਸਪੀਸ਼ੀਜ਼ ਕਾਰਪੋਰੇਟ ਨੇਚਰ ਵੱਲ ਨੂੰ, ਇਹੋ ਜਿਹੀ ਕੋਈ ਇਨਫੋਰਮੇਸ਼ਨ ਹਲੇ ਨਹੀਂ ਗਿਵਨ। ਅੱਗੇ ਪੜ੍ਹਦੇ ਹਾਂ। But then it started to go wrong. The chains became the economic equivalent of invasive species, hungry, indiscriminate, often antisocial and destructive. When no one was paying much attention, the superstores and cloned shops grew to dominate. Dominate means overpower and suffocate the economic ecosystem. They passed through planning regulation। ठीक है, उन्होंने पास की थी पर कंट्रोल की कोई गल नहीं हुई। प्लानिंग रेगुलेशन एज ईजिली एज नॉटवीड पुशेस थ्रू टारमैक devoured smaller and independent retailers। Devoured means खा जाना with as much reflection as the Nile perch cleansing Lake Victoria of competition। They were often introduced to produce a specific service but outgrew their habits until their cash till song could be heard on every street corner, forecourt, roundabout and out of town shopping center। Neither in balance nor even a boom bust cycle with other similar local species of shop, they began permanently to displace them। ਹੁਣ ਸਾਨੂੰ ਇਹਦੇ ਵਿੱਚ ਵੀ ਕੋਈ ਗਵਰਨਮੈਂਟ ਦੀ ਇੰਪਲੀਮੈਂਟੇਸ਼ਨ ਐਗਜ਼ੀਕਿਊਸ਼ਨ ਆਫ ਲਾਅ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਗਿਵਨ ਸੀ। ਆਓ ਬੱਚੋ ਪੜ੍ਹਦੇ ਆਪਾਂ ਪੈਰਾਗ੍ਰਾਫ ਨੰਬਰ C। Now paragraph C says कि natural scientists use a whole new term to describe the current epoch of comprehensive global human interference in ecosystem। Our time, they say, should be called Homogocene to describe the way that distinctiveness and difference are being eroded। Distinctiveness and difference means कोई भी बदलाव। A combination of the creep of invasive species and habitats destroyed by development is driving a mass extinction। Mass extinction means बहुत वड्डे level ते कोई चीज़ कोई breed ख़त्म होना। The World Conservation Union warns that such invasions are leading to irretrievable loss। Irretrievable means ਜਿਹੜਾ ਵਾਪਸ ਨਹੀਂ ਆ ਸਕਦਾ of native biodiversity। Diversity means different ਚੀਜ਼ਾਂ ਦੀ, breeds ਦੀ, animals, humans ਦੀ irretrievable loss ਹੋ ਜਾਏਗਾ ਜਿਹੜਾ ਨਹੀਂ ਵਾਪਸ ਆ ਸਕਦਾ। Typical characteristics of an invasive species include the absence of predators, hardiness and a generalist diet। Whatever the reason for their arrival and proliferation, invasive species tend to cause a disruption of the ecosystem that is catastrophic for native species। ਹੁਣ catastrophic means ਜਿਹੜਾ ਕਿ ਬਹੁਤ ਹਜ਼ਾਰਡਸ ਹੋਏ, ਇੱਕਦਮ ਤਬਾਹ ਕਰਨ ਵਾਲੀ ਚੀਜ਼ ਹੈ ਸਪੀਸ਼ੀਜ਼ ਵਾਸਤੇ। ਹੁਣ ਇਸ ਵਿੱਚ ਵੀ ਗਵਰਨਮੈਂਟ ਦੀ ਐਗਜ਼ੀਕਿਊਸ਼ਨ ਆਫ ਲਾਅ ਬਾਰੇ ਕੋਈ ਗੱਲ ਨਹੀਂ ਹੋਈ। ਪੜ੍ਹਦੇ ਹਾਂ ਪੈਰਾਗ੍ਰਾਫ D। The big centralized logistical operations of the supermarkets are likewise driving and homogenization of business। ਹੁਣ centralized means ਸਾਰਾ ਜਿਹੜਾ ਕੰਮ ਹੈ ਉਹ ਇੱਕੋ ਥਾਵੇਂ ਹੁੰਦਾ ਹੈ। logistical operation means ਜਿਹੜਾ ਟਰਾਂਸਪੋਰਟੇਸ਼ਨ ਦਾ ਕੰਮ ਹੈ ਉਹ। business, shopping, eating, farming, food and landscape, the environment and our daily lives। In the process, Britain is being sucked into a vortex of US style chain store led clone retailing। Clone means किसी दा duplicate, both in towns and in the soulless big box out of town shopping parks, what they call in the US with its associated suburban sprawl the dead zone। They are spreading in the way invasive species spread in nature, lacking checks and balances, killing off diversity and native species। Tesco is not the only guilty party। Think of McDonald's, Starbucks and Gap।
but it is possibly the largest driving force. With around 2,000 stores in Britain, almost one third of the grocery market, and rapid international growth, city analysts believe the brand has the land and resources in place already to double its UK floor space. Can anything stop it? ਹੁਣ ਇਸ ਪੈਰਾਗ੍ਰਾਫ ਵਿੱਚ ਵੀ ਕੋਈ ਗਵਰਨਮੈਂਟ ਐਗਜ਼ੀਕਿਊਸ਼ਨ ਦੀ ਗੱਲ ਨਹੀਂ। ਆਓ ਪੜ੍ਹੀਏ ਪੈਰਾਗ੍ਰਾਫ ਈ। Bear in mind those characteristics of an invasive species, the absence of predators। ਹੁਣ predators ਕੌਣ ਹੁੰਦੇ ਨੇ? ਸ਼ਿਕਾਰੀ। ਇੱਥੇ ਸ਼ਿਕਾਰੀ ਕਿਹਨੂੰ ਗਿਆ ਹੈ? ਬ੍ਰੈਕਟ 'ਚ ਪੜਾਂਗੇ ਰੀਅਲ ਕਮਰਸ਼ੀਅਲ ਕੰਪੀਟੀਸ਼ਨ ਔਰ ਇਫੈਕਟਿਵ ਰੈਗੂਲੇਟਰਸ ਟੂ ਹੋਲਡ them ਬੈਕ। ਹੁਣ ਇੱਥੇ ਸ਼ਿਕਾਰੀ ਕੌਣ ਹੈ? ਰੀਅਲ ਕਮਰਸ਼ੀਅਲ ਕੰਪੀਟੀਸ਼ਨ। ਕਮਰਸ਼ੀਅਲ ਕੰਪੀਟੀਸ਼ਨ ਮੀਨਸ ਜਿਹੜੇ ਵੀ ਕੰਪਨੀ ਵਾਲੇ ਆਸ-ਪਾਸ ਜਿਨ੍ਹਾਂ ਦਾ ਵੀ ਮਾਰਕੀਟ ਵਿੱਚ ਚੱਲਦਾ ਪਿਆ ਹੈ ਕੰਮ, ਉਹ ਨੇ ਇੱਥੇ ਪ੍ਰੈਡੇਟਰ ਐਂਡ ਇਫੈਕਟ ਔਰ ਜਾਂ ਉਹਨਾਂ ਨੂੰ ਕਹਿ ਸਕਦੇ ਨੇ ਇਫੈਕਟਿਵ ਰੈਗੂਲੇਟਰਸ ਟੂ ਹੋਲਡ them ਬੈਕ। ਹੋਲਡ them ਬੈਕ ਮੀਨਸ ਉਹਨਾਂ ਨੂੰ ਪਿੱਛੇ ਖਿੱਚਣ ਵਾਸਤੇ। ਹਾਰਡੀਨੈਸ, ਇੱਥੇ ਹਾਰਡੀਨੈਸ ਦਾ ਮਤਲਬ ਕੌਣ ਹੈ? ਜਿਹੜੇ ਕਾਰਪੋਰੇਟ ਲਾਇਰਸ ਨੇ। ਫਾਈਨੈਂਸ਼ੀਅਲ ਲੀਵਰੇਜ ਹੈ ਐਂਡ ਐਂਡਲੈਸ ਕਮਰਸ਼ੀਅਲ ਕੋਸਟ ਕਟਿੰਗ। ਹੁਣ ਲੀਵਰੇਜ ਕੀ ਹੈ? ਲੀਵਰੇਜ ਇੱਕ ਟੈਕਨੀਕ ਕਹਿ ਲਓ ਕਿ ਬੋਰੋਡ ਕੀਤਾ ਹੋਇਆ ਮਨੀ ਫਿਊਚਰ ਐਸੈਟਸ ਨੂੰ ਖਰੀਦਣ ਵਾਸਤੇ ਉਹ ਸਟ੍ਰੈਟਜੀ ਆਪਾਂ ਯੂਜ਼ ਕਰਦੇ ਹਾਂ। ਫਾਈਨੈਂਸ਼ੀਅਲ ਲੀਵਰੇਜ ਮੀਨਸ ਜਿਹੜਾ ਐਕਸਟਰਾ ਫੰਡ ਸਾਡੇ ਕੋਲ ਹੁੰਦਾ ਹੈ, ਆਪਣੀ ਜਿਹੜੀ ਪੈਸਾ ਸਾਡੇ ਕੋਲ ਹੈ ਉਹ ਨਹੀਂ। ਚਲੋ ਜ਼ਿਆਦਾ ਡੀਪ ਨਹੀਂ ਜਾਵਾਂਗੇ, ਹੁਣ ਅੱਗੇ ਵੱਧਦੇ ਹਾਂ। ਐਂਡ ਜਨਰਲਿਸਟ ਡਾਇਟ। ਜਨਰਲਿਸਟ ਡਾਇਟ ਕੀ ਹੈ? ਸੁਪਰ ਮਾਰਕੀਟਸ ਵਿਲ ਸੈਲ ਵਰਚੁਅਲੀ ਐਨੀਥਿੰਗ। ਵਰਚੁਅਲੀ ਮੀਨਸ ਜਿਹੜਾ ਸੱਚੀ ਮੁੱਚੀ ਨਹੀਂ ਹੋ ਰਿਹਾ ਹੈ। ਐਂਡ ਚੇਨ ਸਟੋਰਸ। ਚੇਨ ਸਟੋਰਸ ਮੀਨਸ ਜਿਹਦੇ ਬਹੁਤ ਜ਼ਿਆਦਾ ਆਊਟਲੈਟਸ ਨੇ। ਸਟੋਰਸ ਆਪਰੇਟ ਅਕੋਰਡਿੰਗ ਟੂ ਅ ਲੋ common denominator. If you want diversity in your world rather than one kind of plant in your garden, one kind of fish in your lake, and only one type of venomous croaking toad under your shed, then you have to manage for that outcome. When we garden, we hold back aggressive, opportunistic plants in order to keep space open for a celebration of variety and color. ਹੁਣ ਬੱਚਿਓ ਸਾਨੂੰ ਇਸ ਪੈਰਾਗ੍ਰਾਫ ਵਿੱਚ ਵੀ ਗਵਰਨਮੈਂਟ ਦੇ ਲੈਜਿਸਲੇਸ਼ਨ ਬਾਰੇ ਕੋਈ ਵੀ ਇਨਫੋਰਮੇਸ਼ਨ ਪ੍ਰੋਵਾਈਡ ਨਹੀਂ ਕੀਤੀ ਗਈ। ਆਓ ਪੜ੍ਹੀਏ ਪੈਰਾਗ੍ਰਾਫ ਐਫ। Like it or not, and it is something about which most policy makers and economists are in deep denial. policy maker कौन ਹੁੰਦੇ ਨੇ? ਗਵਰਨਮੈਂਟ ਦੇ officials। economist ਕੌਣ ਹੁੰਦੇ ਨੇ? ਜਿਹੜੀ ਇਕੋਨਮੀ ਚਲਾਉਂਦੇ ਨੇ। ਇਕੋਨਮੀ ਕੌਣ ਚਲਾਉਂਦਾ ਹੈ? ਗਵਰਨਮੈਂਟ officials। ਹੁਣ ਜੇ ਤੁਹਾਨੂੰ ਇਹਨਾਂ ਮਤਲਬ ਵਰਡਸ ਦੇ ਮਤਲਬ ਪਤਾ ਹੋਣਗੇ ਤੁਸੀਂ ਈਜ਼ੀਲੀ ਆਨਸਰ ਮੇਕ ਆਊਟ ਕਰ ਲੋਗੇ। ਅੱਗੇ ਲਾਈਨ ਆਉਂਦੀ ਹੈ ਵੀਕਲੀ ਰੈਗੂਲੇਟਿਡ ਮਾਰਕੀਟਸ ਗਿਵ ਫ੍ਰੀ ਰੇਨ ਟੂ ਇਕਨੋਮਿਕ ਇਨਵੇਸਿਵ। ਹੁਣ REIN ਰੇਨ ਦਾ ਮਤਲਬ ਹੁੰਦਾ ਹੈ ਲਗਾਮ, ਜਿਹੜੀ ਘੋੜੇ ਨੂੰ ਹਾਰਸ ਨੂੰ ਲੱਗੀ ਹੁੰਦੀ ਹੈ ਉਹਨਾਂ ਨੂੰ ਡਾਇਰੈਕਸ਼ਨ ਦੇਣ ਵਾਸਤੇ ਕਿ ਹੁਣ ਤੁਸੀਂ ਰਾਈਟ ਜਾਣਾ ਹੈ ਕਿ ਲੈਫਟ। ਦੈਟ ਮੀਨਸ ਜਿਹੜੀ ਵੀਕਲੀ ਰੈਗੂਲੇਟਿਡ ਮਾਰਕੀਟਸ ਹੁੰਦੀ ਹੈ ਉਹ ਆਪਣਾ ਫ੍ਰੀ ਐਕਸੈਸ ਦੇ ਦਿੰਦੇ ਨੇ ਕਿਸ ਨੂੰ? ਇਕਨੋਮਿਕ ਇਨਵੇਸਿਵ ਨੂੰ। ਕੁਐਸਚਨ ਨੰਬਰ 1 ਕੀ ਸੀ ਕਿ ਗਵਰਨਮੈਂਟ ਦਾ ਇਹੋ ਜਿਹਾ ਕੀ ਚੀਜ਼ ਹੈ, ਕੀ ਸੁਜੈਸ਼ਨ ਹੈ ਜਾਂ ਕੀ ਸੁਜੈਸ਼ਨ ਦਿੱਤਾ ਗਿਆ ਹੈ ਜਿਹਦੇ ਨਾਲ ਕੰਟਰੋਲ ਹੋ ਸਕੇ ਇਕਨੋਮਿਕ ਇਨਵੇਸਿਵ ਆਫ ਕਾਰਪੋਰੇਟ ਨੇਚਰ। ਹੁਣ ਤੁਸੀਂ ਇਹ ਪੈਰਾਗ੍ਰਾਫ ਲਾਸਟ ਵਿੱਚ ਪੜ੍ਹੋ। ਸਾਨੂੰ ਕਾਰਪੋਰੇਟ ਵੀ ਮਿਲ ਗਿਆ ਹੈ, ਗਵਰਨਮੈਂਟ ਦੀ ਗੱਲ ਵੀ ਹੋ ਗਈ ਹੈ। ਫ੍ਰੀ ਰੇਨ ਦੈਟ ਮੀਨਸ ਫ੍ਰੀ ਐਕਸੈਸ, ਲਗਾਮ ਉਹਦੇ ਹੱਥ ਵਿੱਚ ਦੇ ਦਿੱਤੀ ਜਾਂਦੀ ਹੈ। ਅਤੇ ਹੁਣ ਸਾਨੂੰ ਪਤਾ ਲੱਗ ਚੁੱਕਾ ਹੈ ਕਿ ਇਹੀ ਐਫ ਪੈਰਾਗ੍ਰਾਫ ਵਿੱਚ ਸਾਡਾ ਆਨਸਰ ਹੈ। ਫਸਟ ਕੁਐਸਚਨ ਦਾ ਆਨਸਰ ਹੈ। ਹੁਣ ਕੁਐਸਚਨ ਨੰਬਰ 2 ਕੀ ਹੈ ਕਿ ਐਗਜ਼ਾਮਪਲਸ ਆਫ ਦੀ ਪ੍ਰੋਬਲਮਸ ਵਿਦ ਦੀ ਸਪਰੈਡ ਆਫ ਸਪੈਸੀਫਿਕ ਇਨਵੇਸਿਵ ਸਪੀਸ਼ੀਜ਼ ਇਨ ਨੇਚਰ। ਹੁਣ ਬੱਚੋ ਪੜ੍ਹਦੇ ਆਪਾਂ ਸਾਰੇ ਪੈਰਾਗ੍ਰਾਫ ਲਏ ਨੇ। ਹੁਣ ਦੇਖੋ ਕਿਹੜੇ ਪੈਰਾਗ੍ਰਾਫ ਵਿੱਚ ਐਗਜ਼ਾਮਪਲਸ ਦਿੱਤੀਆਂ ਸੀ ਕਿਸ ਚੀਜ਼ ਦੀ? ਕੁਛ ਪ੍ਰੋਬਲਮ ਜਿਹੜੀ ਹੈ ਸਪਰੈਡ ਆਫ ਇਨਵੇਸਿਵ ਸਪੀਸ਼ੀਜ਼ ਕਰਕੇ ਹੋਈਆਂ। ਹੁਣ ਐਫ ਪੈਰਾਗ੍ਰਾਫ ਵਿੱਚ ਤੇ ਗਵਰਨਮੈਂਟ ਦੀ ਗੱਲ ਕੀਤੀ, ਈ ਪੈਰਾਗ੍ਰਾਫ ਵਿੱਚ ਉਹਦੇ ਕਰੈਕਟਰਿਸਟਿਕਸ ਦੀ ਗੱਲ ਕੀਤੀ, ਡੀ ਪੈਰਾਗ੍ਰਾਫ ਵਿੱਚ ਉਹਨਾਂ ਨੇ ਵਰਡ ਲਿਖਿਆ ਡਰਾਈਵਿੰਗ ਦੀ ਹੋਮੋਜਨਾਈਜੇਸ਼ਨ। ਡਰਾਈਵਿੰਗ ਮੀਨਸ ਉਦੋਂ ਵਧਾਉਂਦਾ ਹੈ ਅਤੇ ਇਹ ਤਾਂ ਪ੍ਰੋਬਲਮ ਦੇ ਉਲਟਾ ਹੈ। ਸੀ ਪੈਰਾਗ੍ਰਾਫ ਵਿੱਚ ਨੈਚੁਰਲ ਸਾਇੰਟਿਸਟ ਦੀ ਗੱਲ ਕੀਤੀ ਜਿਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਸੀ। ਫਿਰ ਬੀ ਪੈਰਾਗ੍ਰਾਫ ਵਿੱਚ ਉਹਨੇ ਇਹਦੇ ਨੇਚਰ ਦੇ ਬਾਰੇ ਦੱਸਿਆ। ਹੁਣ ਵਾਪਸ ਆਉਂਦੇ ਹਾਂ ਏ ਪੈਰਾਗ੍ਰਾਫ ਦੇ ਉੱਪਰ। ਮੈਂ ਇੱਕ ਫੋਟੋ ਇਨਸਰਟ ਕਰਦੀ ਹਾਂ। ਹੁਣ ਜਿਸ ਵੀ ਸੈਂਟੈਂਸ ਉੱਤੇ ਬ੍ਰੈਕਟ ਵਿੱਚ ਉੱਪਰ 2 ਲਿਖਿਆ ਹੈ ਉਹ ਹੈ ਸਾਡੇ ਨੰਬਰ 2 ਕੁਐਸਚਨ ਦੇ ਆਨਸਰਸ। ਆਪਾਂ ਇਹ ਤਿੰਨੋਂ ਸੈਂਟੈਂਸ ਰੀਡ ਕਰਾਂਗੇ ਜੋ ਕਿ ਕੀ ਕਹਿੰਦੇ ਨੇ। ਨੰਬਰ 1 ਫਸਟ ਲਾਈਨ ਵਿੱਚ ਲਾਸਟ 'ਚ ਦੇਖੋ ਸੈਕਿੰਡ ਲਾਸਟ ਵਰਡ ਟੇਕ ਜੈਪਨੀਜ਼ ਨੋਟਵੀਡ ਇੰਟਰੋਡਿਊਸ ਟੂ ਬ੍ਰਿਟੇਨ ਬਾਏ ਐਂਥੂਜ਼ੀਆਸਟਿਕ ਵਿਕਟੋਰੀਅਨ ਗਾਰਡਨਰਸ। ਹੁਣ ਉਸ ਤੋਂ ਪਹਿਲੇ ਲਾਈਨ ਵਿੱਚ ਉਹਨੇ ਕਿਹਾ ਹੈ ਕਿ ਐਜ਼ ਅ ਰਿਜ਼ਲਟ ਆਫ ਗੁੱਡ ਇੰਟੈਂਸ਼ਨਸ ਗੋਨ ਰੋਂਗ। ਹੁਣ ਕੋਈ ਚੀਜ਼ ਚੰਗੇ ਵਾਸਤੇ ਕੀਤੀ ਹੋਵੇ ਪਰ ਗਲਤ ਚਲੇਗੀ
दैट मीनस नंबर 1 है प्रॉब्लम है। फिर नंबर 2 सेंटेंस विच आ जाओ, दैन देयर इज़ द नाइल पर्च ब्रांडेड वन ऑफ द वर्ल्ड्स वर्स्ट इन्वेडर्स बाय कंजरवेशनिस्ट। कंजरवेशनिस्ट ने इनू की कहा है, वर्स्ट ब्रांड है इस चीज़ का। हुण वर्स्ट मीनस इन्हें प्रॉब्लम क्रिएट की होनी है तभी वर्स्ट है। थर्ड आ जाओ, लाइक द नाइल पर्च, दैट मीनस ਉਹਦੇ ਵਾਂਗੂ ਹੀ ਜਿਹੜਾ ਇੱਕ केन टोड है ईट्स ऑलमोस्ट एनीथिंग इट गैट्स इट्स माउथ अराउंड। जो भी चीज़ ਇਹਦੇ ਮੂੰਹ ਦੇ ਕੋਲ ਆਉਂਦੀ ਹੈ ਖਾ ਜਾਂਦਾ ਹੈ। इंट्रोड्यूस्ड फॉर पेस्ट कंट्रोल, इनू इंट्रोड्यूस किया सी पेस्ट कंट्रोल वास्ते, बट इट टर्नड आउट टू बी नॉइजी, फैट स्प्रैडिंग एंड अ ग्रेटर पेस्ट इटसैल्फ। यही पेस्ट बन गया, यही एक वड्डा कीड़ा बन गया खुद ही जिसनू पेस्ट कंट्रोल वास्ते इंट्रोड्यूस किया सी। दैट मीनस ये तीनों चीज़ां सानू प्रॉब्लम गिवन ने। तो हुण पैराग्राफ ए विच सानू आंसर अपना मिल गया है क्वेश्चन नंबर 2 का, जो कि है पैराग्राफ ए। थर्ड क्वेश्चन कहता है, डिस्क्रिप्शन ऑफ हाउ इन्वेसिव स्पीशीज़ इन नेचर आर डिफरेंट फ्रॉम अदर वंस। दैट मीनस असी की लभना है एक डिटेल, एक डिस्क्रिप्शन, इन्फॉर्मेशन कि हाउ किवें इन्वेसिव स्पीशीज़ अपने नेचर तो डिफरेंट ने अदर स्पीशीज़ के नालों। हुण आपां पढ़िया सी एक पैराग्राफ जिहदे विच डिस्टिंक्टिव वर्ड सी, चेंज सी, डिफरेंस सी। उसे पैराग्राफ ते चलदे हैं, फटाफट नज़र मारते हैं। हुण देखो बच्चों, तुहाडे कोल होनी है हार्ड कॉपी। हुणे इस वेले मेरे कोल भी हार्ड कॉपी है, तो मैं जे ध्यान नाल पढ़िया होएगा पैसेज तो मेरे लिए बहुत आसान हो जाएगा वो पैसेज नूं पढ़ना, जिहड़े विच जिहड़ा भी वर्ड मैं क्वेश्चन तो रिलेट कर सकती हाँ, जिहड़ा भी मेरा की पॉइंट है वो पैसेज विचों लभना बहुत ही आसान हो जाएगा जे मैं ध्यान नाल पढ़िया होएगा। जे ध्यान नाल नहीं पढ़िया होएगा फिर बच्चों जिन्नी मर्जी कोशिश कर लो तुहानूं नहीं मिल सकता आंसर। पर असीं ध्यान नाल पढ़िया सी। हुण मैं तुहाडे सामने क्लिप इंसर्ट कर रही हाँ, जिथे मार्क्ड लाइन की कह रही है कि इन्वेसिव स्पीशीज़ टेंड टू कॉज डिसरप्शन ऑफ द इकोसिस्टम दैट इज़ कैटास्ट्रोफिक फॉर नेटिव स्पीशीज़। हुण डिसरप्शन मीनस मेजर चेंज। क्वेश्चन विच सी डिफरेंस, केड़ा डिस्क्रिप्शन दी हुई है कि इन्वेसिव स्पीशीज़ इन नेचर डिफरेंट होंदे ने अदर इत्थे आ गई नेटिव स्पीशीज़ तो डिसरप्शन कॉज करदियां ने। इस तरह सानू अपना मिल चुका है आंसर। क्यों? क्योंकि सानू मीनिंग पता सी, वोकैबलरी वड्डी सी साडी। चलो हुण चलते हैं नैक्सट क्वेश्चन ते। हुण क्वेश्चन कह रहा है एग्जाम्पल्स ऑफ कंपनीज दैट कैन बी कंसीडर्ड इन्वेसिव स्पीशीज़। हुण की तुहानूं ध्यान आ रहा है आपां कंपनीज के नाम पढ़े सी, मैकडोनल्ड्स, गैप ते स्टारबक्स ते। चलो आ जाओ उसी पैराग्राफ ते। हुण पैराग्राफ डी सानू की दस रहा है, उपर सानू इनवर्टेड कॉमा विच इन्वेसिव स्पीशीज़ लिखिया, ओदी लाइन पढ़ो, दे आर स्प्रैडिंग इन द वे इन्वेसिव स्पीशीज़। हुण कीवर्ड लभ गया, कौन स्प्रैड कर रहा है, करली ब्रैकेट ते आ जाओ, उत्थे रीटेल क्लोन रीटेलिंग लिखिया। हुण रीटेल की हुंदे कंपनीज, दूजा कीवर्ड भी लभ गया। हुण करली ब्रैकेट जिथे क्लोज होंदी है, विद अराउंड 2000 स्टोर्स इन ब्रिटेन, ऑलमोस्ट 1/3 ऑफ द ग्रोसरी मार्केट एंड रैपिड इंटरनेशनल ग्रोथ। दैट मीनस ग्रोथ हुई है, नंबर ऑफ कंपनीज वधी है। इन्वर्टेड कॉमा विच इन्वेसिव स्पीशीज़ सानू साफ साफ गिवन है कि उसी तरह इन्वेसिव स्पीशीज़ दे वांग यह चीज़ कंपनी वध रही ने। तो सानू साडा आंसर मिल गया है क्वेश्चन नंबर 4 पैराग्राफ डी। हुण आगे ने क्वेश्चन नंबर 5 तो फिलअप्स। तो इंस्ट्रक्शन गिवन है, कंप्लीट द फॉलोइंग सेंटेंसेस, नो मोर दैन 3 वर्ड्स। 3 वर्ड्स तो ज़्यादा साडा आंसर नहीं होना चाहिए। हुण आपां रीड करते हैं सेंटेंस नंबर 5। जैपनीज़ नॉटवीड वॉज यूज्ड फॉर डेकोरेशन एंड एज डैश। हुण तुहानूं याद होवे कि आपां ऑर्नामेंट वर्ड पढ़िया सी फर्स्ट पैराग्राफ विच। आ जाओ पैराग्राफ 1 विच, ए विच। देखो बच्चों साडा क्वेश्चन कही सी कि जिहड़ी जैपनीज़ नॉटवीड है वो किस परपस वास्ते यूज़ की जाती सी। एक गिवन सी डेकोरेशन ते दूजा डैश। हुण पैराग्राफ ए विच जिथे मैं मैंशन किया नॉटवीड, सानू 1 कीवर्ड लभ गया। हुण उसके अगे ब्रैकेट विच की गिवन है, ऑर्नामेंटल डिलाइट एंड डबल्ड एज कैटल फीड। हुण ऑर्नामेंटल दैट मीनस डेकोरेशन परपसिस, सजाते हैं ना ऑर्नामेंट्स पा के, दसिया सी ना फर्स्ट पैराग्राफ विच रीड करते। हुण उहदे अगे ही डैश है तो दैट मीनस वो डबल्ड वध गई, किस परपस वास्ते, कैटल फीड, गावां मज्जां नूं जो फीड पैंदी है। हुण क्वेश्चन नंबर नैक्सट 6 कह रहा है, होमोजोसीन
is the word used by natural scientists to describe the dash we are living in. And that means homogene है one keyword. Natural scientist एल्बो. और natural scientist वाला paragraph सी पैरा सी. First line देखो, natural scientists use a whole new term to describe current epoch. ਹੁਣ ਉਹਨਾਂ ਨੇ ਇਹ term ਦਿੱਤੀ ਤੇ homogene ਸਾਡਾ keyword ਵੀ ਲੱਭ ਗਿਆ. पूरी लाइन पढ़ांगे. Natural scientists use a whole new term. उन्होंने न्यू वर्ड दिता डिस्क्राइब करने वास्ते करंट इपॉच. हुण जिन्होंने तो पता है कि इपॉच का मतलब टाइम है, उन्होंने आंसर लभ जाएगा. फिर भी पूरा पढ़ते हैं. कॉम्प्रीहेंसिव global human interference in ecosystems. Our time, they say, should be called the homogene, should be called homogene. Our time. ਹੁਣ epoch is the synonym of our time, जो कि उन्होंने करंट वर्ड दिता है डिस्क्राइब करने वास्ते. न्यू टर्म है. न्यू टर्म की है epoch, तो आंसर आ जाएगा epoch. नंबर 7 कह रहा है डैश plenty of money and cost cutting increase the strength of big supermarkets. ਕਿਹੜੀਆਂ ਤਿੰਨ ਚੀਜ਼ਾਂ ਨੇ ਜੋ ਵਧਾਉਂਦੀਆਂ ਨੇ strength of big supermarkets ਨੂੰ? ਕਿ ਆਪਾਂ ਇੱਕ ਪੈਰਾਗ੍ਰਾਫ ਵਿੱਚ cost cutting ਤੇ ਇੱਕ financial leverage word ਪੜ੍ਹਿਆ ਸੀ ਜਿਹਦਾ ਮੀਨਿੰਗ ਮੈਂ ਦੱਸਿਆ ਸੀ ਐਕਸਟਰਾ ਫੰਡਸ. ਆ ਜਾਓ ਉਸੇ ਪੈਰਾਗ੍ਰਾਫ 'ਚ. ਹੁਣ ਜਿਹੜੀ ਗ੍ਰੀਨ ਲਾਈਨ ਹੈ ਉਹੀ ਲਾਈਨ ਕੀ ਹੈ ਸਾਡੇ ਕੀਵਰਡਸ, ਜੋ ਕਿ ਸੀ ਫਾਈਨੈਂਸ਼ੀਅਲ ਲੀਵਰੇਜ ਕਿਹਦਾ ਕੀਵਰਡ ਹੈ, ਪਲੈਂਟੀ ਆਫ ਮਨੀ ਦਾ. ਕੋਸਟ ਕਟਿੰਗ ਉੱਦਾਂ ਦਾ ਉੱਦਾਂ ਹੀ ਗਿਵਨ ਹੈ ਅਤੇ ਉਹਦੇ ਬਿਲਕੁਲ ਪਿੱਛੇ ਡੈਸ਼ ਹੈ. ਅਤੇ ਦੇਖੋ ਫਾਈਨੈਂਸ਼ੀਅਲ ਲੀਵਰੇਜ ਜਿਹੜਾ ਆਪਾਂ ਕੀਵਰਡ ਕੱਢਿਆ ਉਹਦੇ ਬਿਲਕੁਲ ਪਿੱਛੇ ਕੀ ਹੈ, ਕਾਰਪੋਰੇਟ ਲਾਇਰਸ. ਅਤੇ ਕਾਰਪੋਰੇਟ ਲਾਇਰਸ ਨੇ ਸਾਡਾ 7th ਦਾ ਆਂਸਰ. ਹਾਂਜੀ ਜੀ ਬੱਚੇ ਕਲੀਅਰ ਹੋ ਗਿਆ. ਚਲੋ ਚੱਲਦੇ ਹਾਂ ਨੈਕਸਟ ਕੁਐਸ਼ਨ 'ਤੇ. ਹੁਣ ਕੁਐਸ਼ਨ ਨੰਬਰ 8 ਕਹਿ ਰਿਹਾ ਹੈ ਦ ਆਰਟੀਕਲ ਸਜੈਸਟ ਦੈਟ ਡੈਸ਼ ਅਲਾਓ ਇਕਨੋਮਿਕ ਇਨਵੇਸਿਵ ਸਪੀਸ਼ੀਜ਼ ਟੂ ਡੂ ਵਟ ਦੇ ਵਾਂਟ ਐਂਡ ਇਵੈਂਚੁਅਲੀ ਲੀਡ ਟੂ ਮੋਨੋਪੋਲੀਜ਼. ਹੁਣ ਸਜੈਸਟ ਵਰਡ ਆ ਗਿਆ ਹੈ ਕੁਐਸ਼ਨ ਦੇ ਵਿੱਚ ਅਤੇ ਸਜੈਸ਼ਨ ਹਮੇਸ਼ਾ ਲਾਸਟ ਵਿੱਚ ਦਿੱਤੀ ਹੋਏਗੀ. ਆ ਜੋ ਆਪਾਂ ਪੈਰਾਗ੍ਰਾਫ ਲਾਸਟ ਜਿਹੜਾ ਪੈਰਾਗ੍ਰਾਫ ਹੈ EF ਉਹਦੇ ਵੱਲ ਨਜ਼ਰ ਮਾਰਦੇ ਹਾਂ. ਅਤੇ ਵਰਡ ਕਿਹੜੇ, ਸਭ ਤੋਂ ਪਹਿਲੇ ਤਾਂ ਮੋਨੋਪੋਲੀਜ਼ ਅਤੇ ਫਿਰ ਸਪੀਸ਼ੀਜ਼ ਟੂ ਡੂ ਵਟ ਦੇ ਵਾਂਟ. ਆਪਾਂ ਪੈਰਾਗ੍ਰਾਫ ਵਿੱਚ ਗੱਲ ਕੀਤੀ ਸੀ ਰੇਨਸ ਦੀ, REINS ਵਾਲੀ ਰੇਨਸ, ਲਗਾਮ ਜਿਹੜਾ ਡਾਇਰੈਕਸ਼ਨ ਦਿੰਦਾ ਹੈ ਹਾਰਸ ਨੂੰ. ਅਤੇ ਜੇ ਉਹ ਰੇਨਸ ਵੀਕਲੀ ਰੈਗੂਲੇਟਡ ਮਾਰਕੀਟ ਹੋਣਗੀਆਂ ਅਤੇ ਫਿਰ ਉਹ ਕੀ ਹੋ ਜਾਏਗਾ. ਆ ਜਾਓ ਜੀ ਆਪਾਂ ਪੈਰਾਗ੍ਰਾਫ ਰੀਡ ਕਰਦੇ ਹਾਂ. ਸਾਰੀ ਲਾਈਨ ਰੀਡ ਕਰਦੇ हैं कि वीकली रेगुलेटेड मार्केट्स गिव फ्री रेन टू इकनॉमिक इन्वेसिव स्पीशीज़ एंड हैंस टेंड टूवर्ड्स मोनोपोली. एक कीवर्ड लग गया मोनोपोली, दैट मीनस साडा आंसर इसे लाइन विच है. तो क्वेश्चन विच लाइन सी कि स्पीशीज़ टू डू वट दे वांट मीनस जे कौन अपनी गिव फ्री रेन कर देगा वीकली रेगुलेटेड मार्केट. तो उसके बिल्कुल पिछे ही आंसर गिवन है ਜਿਹੜਾ कि ਰੈੱਡ ਨਾਲ ਅੰਡਰਲਾइंड ਹੈ. ਵੀਕਲੀ ਰੈਗੂਲੇਟਡ ਮਾਰਕੀਟਸ ਨੇ ਸਾਡਾ ਆਂਸਰ. ਕਿਉਂ? ਉਹ ਗਿਵ ਫ੍ਰੀ ਰੇਨ ਟੂ ਇਕਨੋਮਿਕ ਇਨਵੇਸਿਵ ਸਪੀਸ਼ੀਜ਼ ਦੇ ਦਿੰਦੇ ਨੇ, ਜਿਸ ਕਰਕੇ ਉਹ ਕੁਛ ਵੀ ਕਰ ਸਕਦੇ ਨੇ ਵਟ ਐਵਰ ਦੇ ਵਾਂਟ ਟੂ ਡੂ ਐਂਡ ਇਵੈਂਚੁਅਲੀ ਲੀਡ ਟੂ ਮੋਨੋਪੋਲੀਜ਼. ਅਤੇ ਟੈਂਡ ਟੂਵਰਡਸ ਮੋਨੋਪੋਲੀ ਲਾਈਨ ਗਿਵਨ ਹੈ, ਸਾਫ਼ ਆਂਸਰ ਗਿਵਨ ਹੈ. ਹੁਣ ਕੁਐਸ਼ਨ ਨੰਬਰ 9 ਆ ਗਏ ਨੇ ਟਰੂ ਫਾਲਸ. ਅਤੇ ਫਸਟ ਟਰੂ ਫਾਲਸ ਹੈ कि the Nile perch was introduced to Lake Victoria as a source of food for local people. ਹੁਣ ਨਾਈਲ ਪਰਚ ਦੀ ਕਿਸ ਪੈਰਾਗ੍ਰਾਫ ਵਿੱਚ ਗੱਲ ਕੀਤੀ ਹੈ ਆਪਾਂ ਉਹ ਲੱਭਾਂਗੇ. ਅਤੇ ਅਸੀਂ ਧਿਆਨ ਨਾਲ ਪੈਰਾਗ੍ਰਾਫ ਪੜ੍ਹਿਆ ਸੀ ਅਤੇ ਪੈਰਾਗ੍ਰਾਫ A ਅਤੇ B ਵਿੱਚ ਕੁਛ ਇਨਫੋਰਮੇਸ਼ਨ ਸੀ. ਆ ਜਾਓ ਪੈਰਾਗ੍ਰਾਫ B ਵਿੱਚ ਪੜ੍ਹੀਏ. ਸਾਫ਼ ਸਾਨੂੰ ਗਿਵਨ ਹੈ ਦ ਨਾਈਲ ਪਰਚ ਕਲੈਂਜ਼ਿੰਗ ਲੇਕ ਵਿਕਟੋਰੀਆ ਆਫ ਕੰਪੀਟੀਸ਼ਨ. ਸਾਨੂੰ ਆਪਣਾ ਕੀਵਰਡ ਮਿਲ ਗਿਆ. They were often introduced to provide a specific service but outgrew their habitats until their cash till song could be heard on every street corner, forecourt, roundabout and out of town shopping center. Food ਦੀ ਗੱਲ ਹੀ ਨਹੀਂ ਹੋਈ, ਫੂਡ ਬਾਰੇ ਕੋਈ ਇਨਫੋਰਮੇਸ਼ਨ ਹੀ ਨਹੀਂ ਗਿਵਨ, ਅਤੇ ਆਂਸਰ ਆ ਜਾਏਗਾ ਨੋਟ ਗਿਵਨ. ਆ ਜਾਓ ਨੈਕਸਟ ਕੁਐਸ਼ਨ ਵਿੱਚ ਜੋ ਕਿ ਕਹਿੰਦਾ ਹੈ planning regulations have been ineffective against big supermarkets. ਹੁਣ big superstores and chain retailers were allowed to spread by planners, town councils and governments in awe of big business, but then it started to go wrong.
ਸਾਡਾ ਕੁਐਸਚਨ ਸੀ ਪਲੈਨਿੰਗ ਰੈਗੂਲੇਸ਼ਨਸ ਜਾਂ ਰੂਲਸ ਇਨਫੈਕਟਿਵ ਯਾਨੀ ਕੰਮ ਨਹੀਂ ਕੀਤੇ ਕਿਹਨਾਂ ਦੇ ਉੱਤਰ ਬਿਗ ਸੁਪਰਮਾਰਕੀਟਸ। ਅਤੇ ਜਿਹੜੀ ਸਾਡੀ ਲਾਈਨ ਹੈ ਜੋ ਆਪਾਂ ਅੰਡਰਲਾਈਨ ਕੀਤੀ ਹੈ ਉਹ ਵੀ ਸੇਮ ਚੀਜ਼ ਕਹਿ ਰਹੀ ਹੈ ਕਿ ਹਾਂ ਬਿਗ ਸੁਪਰ ਸਟੋਰਸ ਐਂਡ ਚੇਨ ਰਿਟੇਲਰਸ ਅਲਾਊਡ ਕੀਤਾ ਗਿਆ ਸੀ ਸਪਰੈਡ ਬਾਈ ਪਲੈਨਰਸ, ਬਟ ਲਾਸਟ ਵਿੱਚ ਕੀ ਕਿਹਾ ਹੈ ਬਟ ਦੈਨ ਇਟ ਸਟਾਰਟਿਡ ਟੂ ਗੋ ਰੋਂਗ, ਹੈ ਗਲਤ ਹੋ ਗਿਆ ਕੰਮ, ਤੇ ਦੈਟ ਮੀਨਸ ਟਰੂ ਇਨਫੈਕਟਿਵ ਸੀ। ਹੁਣ ਕੁਐਸਚਨ ਨੰਬਰ 11 ਕਹਿ ਰਿਹਾ ਸੁਪਰਮਾਰਕੀਟਸ ਇਨ ਬ੍ਰਿਟੇਨ ਸੈਲ ਲਿਮਿਟਿਡ ਰੇਂਜ ਆਫ ਪ੍ਰੋਡਕਟਸ। ਉਹ ਕੁਛ ਹੱਦ ਤੱਕ ਇਹ ਪ੍ਰੋਡਕਟ ਸੇਲ ਕਰਦੇ ਸੀ। ਆ ਜਾਓ ਪੈਸੇਜ 'ਤੇ। ਹੁਣ ਪੈਰਾਗ੍ਰਾਫ ਈ ਕਹਿ ਰਿਹਾ ਹੈ ਮਾਰਕ ਕੀਤੇ ਲਾਈਨਸ ਵਿੱਚ ਸੁਪਰਮਾਰਕੀਟਸ ਵਿਲ ਸੈਲ ਵਰਚੁਅਲੀ ਐਨੀਥਿੰਗ। ਉਹ ਕੁਝ ਵੀ ਸੈਲ ਕਰਨਗੇ, ਲਿਮਿਟਿਡ ਰੇਂਜ ਨਹੀਂ ਹੈ, ਸੋ ਆਨਸਰ ਇਜ਼ ਫਾਲਸ। ਹੁਣ ਕੁਐਸਚਨ ਨੰਬਰ 12 ਕਹਿ ਰਿਹਾ ਹੈ ਚੇਨ ਸਟੋਰਸ ਓਨਲੀ ਸੈਲ ਲੋ ਕੁਆਲਿਟੀ ਗੁੱਡਸ। ਉਹ ਲੋ ਕੁਆਲਿਟੀ ਗੁੱਡਸ ਹੀ ਸੈਲ ਕਰਦੇ ਨੇ। ਅਤੇ ਚੇਨ ਸਟੋਰਸ ਬਾਰੇ ਸਾਨੂੰ ਕੀ ਇਨਫੋਰਮੇਸ਼ਨ ਗਿਵਨ ਹੈ, ਮਾਰਕਡ ਲਾਈਨਸ ਦੇਖੋ ਪੈਰਾਗ੍ਰਾਫ ਈ। ਚੇਨ ਸਟੋਰਸ ਆਪਰੇਟ ਅਕੋਰਡਿੰਗ ਟੂ ਅ ਲੋ ਕਾਮਨ ਡਿਨੋਮੀਨੇਟਰ। ਹੁਣ ਡਿਨੋਮੀਨੇਟਰ ਕੀ ਹੁੰਦਾ ਹੈ, ਜਿਸ ਤੋਂ ਕੋਈ ਵੀ ਫਿਗਰ ਸਟੈਟਿਸਟੀਕਲ ਫਿਗਰ ਐਕਸਪ੍ਰੈਸ ਹੋ ਸਕੇ। ਸਾਨੂੰ ਇਨਫੋਰਮੇਸ਼ਨ ਇਹ ਨਹੀਂ ਗਿਵਨ ਕੁਆਲਿਟੀ ਹਾਈ ਕੁਆਲਿਟੀ ਗੁੱਡਸ ਬਾਰੇ, ਸੋ ਆਨਸਰ ਆ ਜਾਏਗਾ ਨੋਟ ਗਿਵਨ। ਹੁਣ ਆਉਂਦੇ ਹਾਂ ਲਾਸਟ ਕੁਐਸਚਨ ਪੈਸੇਜ ਦੇ 13 ਕੁਐਸਚਨ 'ਤੇ। ਹੁਣ ਕੁਐਸਚਨ ਨੰਬਰ 13 ਕਹਿ ਰਿਹਾ ਹੈ ਕਿ ਦ ਰਾਈਟਰ ਇਜ਼ ਅਗੇਂਸਟ ਦੀ ਡੋਮੀਨੇਸ਼ਨ ਆਫ ਬਿਗ ਸੁਪਰ ਮਾਰਕੀਟਸ। ਡੋਮੀਨੇਸ਼ਨ ਮੀਨਸ ਓਵਰ ਪਾਵਰ, ਕਿਸੇ ਨੂੰ ਕੰਟਰੋਲ ਕਰਨਾ। ਕੀ ਰਾਈਟਰ ਅਗੇਂਸਟ ਹੈ ਇਹੀ ਕੰਟਰੋਲਿੰਗ ਨੇਚਰ ਆਫ ਬਿਗ ਸੁਪਰ ਮਾਰਕੀਟਸ 'ਤੇ। ਆ ਜਾਓ ਪੜ੍ਹਦੇ ਹਾਂ ਪੈਰਾਗ੍ਰਾਫ 'ਚੋਂ। ਹੁਣ ਪੈਰਾਗ੍ਰਾਫ ਡੀ ਦੀ ਫਰਸਟ ਲਾਈਨ ਕੀ ਕਹਿ ਰਹੀ ਹੈ, ਦ ਬਿਗ ਸੈਂਟਰਲਾਈਜ਼ਡ ਲੌਜਿਸਟਿਕਲ ਆਪਰੇਸ਼ਨ। ਲੌਜਿਸਟਿਕਲ ਮੈਂ ਤੁਹਾਨੂੰ ਦੱਸਿਆ ਸੀ ਟਰਾਂਸਪੋਰਟੇਸ਼ਨ ਤੋਂ ਰਿਲੇਟਿਡ। Supermarkets are likewise driving the homogenization of business. Shopping centers, eating, farming, food and landscape, the environment and our daily lives. ਫਿਰ ਉਸ ਦੇ ਨਾਲ ਹੀ ਲਾਈਨ ਮਾਰਕ ਕੀਤੀਆਂ ਨੇ ਕਿ ਬ੍ਰਿਟੇਨ ਇਜ਼ ਬੀਂਗ ਸਕਡ ਮੀਨ ਖਿੱਚਿਆ ਜਾ ਰਿਹਾ ਹੈ, ਛੋਟਾ ਹੋ ਰਿਹਾ ਹੈ। ਐਂਡ ਕਲੋਨ ਰਿਟੇਲਿੰਗ ਬੋਥ ਇਨ ਟਾਊਨਸ। ਚੇਨ ਸਟੋਰਸ ਵੱਧ ਰਹੇ ਨੇ, ਇਹੀ ਗੱਲ ਕੀਤੀ ਹੈ। ਅਤੇ ਥੱਲੇ ਵੀ ਇੱਕ ਲਾਈਨ ਹੈ ਟੈਸਕੋ ਇਜ਼ ਦੀ not only the guilty party. That means ਸਾਨੂੰ ਆਨਸਰ ਗਿਵਨ ਹੈ ਕਿ ਜਿਹੜੀ ਬਿਗ ਸੈਂਟਰਲਾਈਜ਼ਡ ਕੰਪਨੀਆਂ ਨੇ, ਸੁਪਰਮਾਰਕੀਟਸ ਨੇ, ਉਹ ਡਰਾਈਵ ਕਰ ਰਹੇ ਨੇ ਹੋਮੋਜਨਾਈਜੇਸ਼ਨ। ਦੈਟ ਮੀਨਸ ਇੱਕ ਪ੍ਰੋਡਕਟ ਸੇਲ ਕਰਦੀ ਹੋਈ ਬਿਜ਼ਨਸ। ਅਤੇ ਦੈਟ ਮੀਨਸ ਯੈਸ ਉਸਨੂੰ ਇਹ ਚੀਜ਼ ਨਹੀਂ ਪਸੰਦ ਆ ਰਹੀ ਕਿ ਬਿਜ਼ਨਸ ਕੀ ਹੁੰਦਾ ਜਾ ਰਿਹਾ, ਹੋਮੋਜਨਾਈਜ਼ ਹੁੰਦਾ ਜਾ ਰਿਹਾ, ਡੋਮੀਨੇਟ ਕਰ ਰਿਹਾ ਸਭ ਕੁਛ। ਥਾਂ ਇੱਕੋ ਹੀ ਥਾਂ ਆ ਗਿਆ, ਸੈਂਟਰਲਾਈਜ਼ਡ ਹੋ ਗਿਆ। ਤਾਂ ਦੈਟ ਮੀਨਸ ਸਾਡਾ ਆਨਸਰ ਆ ਜਾਏਗਾ ਟਰੂ। ਸੋ ਹੁਣ ਥੈਂਕ ਯੂ ਗਾਈਜ਼। ਇਸੇ ਨਾਲ ਸਾਡਾ ਰੀਡਿੰਗ ਪੈਸੇਜ 1 ਹੁੰਦਾ ਹੈ ਖ਼ਤਮ। ਜੇ ਤੁਹਾਨੂੰ ਇਹਦੇ ਵਿੱਚੋਂ ਕੁਛ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਆਈ ਹੋਪ ਤੁਹਾਡੇ ਡਾਊਟਸ ਕਲੀਅਰ ਹੋਏ ਹੋਣਗੇ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਕਮੈਂਟਸ ਜ਼ਰੂਰ ਕਰਿਓ। ਐਂਡ ਬਾਕੀ ਆਪਣੇ ਸੁਜੈਸ਼ਨਸ ਵੀ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਥੈਂਕ ਯੂ, ਸੀ ਯੂ ਅਗੇਨ।